गुड मॉर्निंग स्टूडेंट्स, टुडेज टॉपिक इज द स्टेट मीनिंग एंड एलिमेंट्स, डिस्ट्रक्शन बिटवीन द स्टेट एंड सोसाइटी एंड स्टेट एंड गवर्नमेंट. फर्स्ट ऑफ ऑल वी लर्न एंड वी विल अंडरस्टैंड द इट्स मीनिंग एंड एलिमेंट्स. द स्टेट इज द सुप्रीम एंड सवरन ऑर्गेनाइजेशन. द स्टेट इज द मोस्ट पावरफुल सुप्रीम ऑमनीपोटेंट एंड सवरन इंस्टीट्यूशन. And individual and every individual living in the state is bound to obey its order. Means to say that कि स्टेट की है, स्टेट सब तो ज़्यादा जी पावरफुल आ, सुप्रीम आ, सब तो ज़्यादा जी है ज़्यादा प्रभुसत्ता सारिया संस्थावान नालों, जिन्हिया भी मनुख द्वारा संस्थावान बनाई गई हुई उन्होंने सारिया संस्थावान तो ज़्यादा सवरजन हैगी है. ठीक है, तो हर जड़ा भी इस स्टेट में रह रहा वा हर कोई उसकी ऑर्डर मनने लिए बाउंड आ. द ट्रडिशनल पोलीटिकल साइंटिस्ट रिगार्ड द स्टेट एज अ सेंट्रल टू द स्टडी पॉलिटिक्स. जोड़े पुराने विद्वान से ना राजनीति रिलेटेड जो पुराने विद्वान से वो सोचते सन कि जिनी भी आप स्टडी करते हैं वो सारी की सारी स्टडी के दुआले आ स्टेट के दुआले स्टडी है, यानी कि स्टेट ही स्टडी करना ही सारी राजनीति से. उदे उदों ये नहीं सोचा जाता सी कि नहीं आप दबाव समूह जोड़े है इंट्रस्ट ग्रुप वा पोलीटिकल पार्टीस आ इलैक्शन आ उन्होंने बारे स्टडी करनी है. उन्होंने स्टडी का मेन मकसद ही होता है स्टेट बारे पढ़ना कि स्टेट कैवें होंद में आया, किस तरह का विकास होया, की काम करता, बस इन रिलेटिड सारी स्टडी पॉलिटिक्स कहें. फिर जोड़ा है डॉक्टर आशीर्वाद अम्मा वो की कहें, द स्टेट इज़ द मोस्ट यूनिवर्सल एंड मोस्ट पावरफुल ऑफ ऑल सोशल इंस्टीट्यूशन. वी आर ह्यूमन बीइंग्स लिव टूगैदर फॉर एनी लेंथ ऑफ टाइम, देयर वी फाइंड ऑर्गेनाइजेशन एंड अथॉरिटी, एंड वेयर वी फाइंड ऑर्गेनाइजेशन एंड अथॉरिटी देयर वी हैव द न्यूक्लियस ऑफ द स्टेट. डॉक्टर आशीर्वाद अम्मा की सारी गल निचोड़ कर देता है कि स्टेट की आ जी सब तो ज़्यादा पावरफुल इंस्टीट्यूशन होंगी आ जिथे मनुख काफ़ी समय तो रह रहे होंगे आ, तो उस जोड़े मनुख वा वो एक ऑर्गेनाइजेशन के हिसाब न रेंगे आ, एक ऑर्गेनाइजेशन बना के संगठन बना के रेंगे है. फिर जिथे वो ऑर्गेनाइजेशन के अकॉर्डिंग रेंगे आ उत्थे किसी ना किसी तरह पावर जरूर पाई जाती हैगी. इनकेस वो किसी तो फिर जी है कोई उत्थे कोर्सिव पावर ना हो, जिन केस कोर्सिव पावर होंगी जे जेड़ा अपनी पाव जेकर उसकी पावर तुसी नहीं मान रहे, जे उसके रूल रेगुलेशन तुसी फॉलो नहीं कर रहे है तो वह तुहानू पनिशमेंट कर सकती हैगी है. ठीक है, इनकेस जेकर उस स्टेट को उस ऑर्गनाइजेशन कोर्सिव पावर ना हो हरेक की जी माइट इज़ राइट वाली कंडीशन बन जाएगी, तो जी सोसायटी वो अनारची फैल जाएगी, दंगे फसाद फैल जाएंगे. इस करके जी हैगी जी स्टेट वा वो कोर्सिव पावर रखती है, अपनी वेलफेयर इंस्टीट्यूशन होंगी आ, तो लोग कल्याण लिए काम करती हैगी. दैन आफ्टर कि एक्चुअली जो स्टेट वर्ड वा वो आया कितों, स्टेट वर्ड जो आप स्टेट बोलते रहने बट ये जो वर्ड आया कितों, कहता एक्चुअली की सी इन द पास्ट द स्टेट वाज कॉल्ड बाय द नेम्स ऑफ द पोलिस एंड सिविटास हूज लिटरल मीनिंग इज अ सिटी स्टेट, बट मॉडर्न एज इज द पीरियड ऑफ द नेशन स्टेट. द वर्ड स्टेट हैज़ बीन ड्राइव्ड फ्रॉम द लेटर वर्ड स्टेटस विच मीनस द सोशल स्टेटस ऑफ द इंडिविजुअल ग्रुप और क्लास. बेटा दो मीनिंग दसे ये कहता है कि पास्ट टाइम कहता सी कि स्टेट्स में जोड़ा है सी पॉलिस एंड सिविटास किया जाता सी, पॉलिस मीनस राजनीति, सिविटास मतलब नागरिक. ठीक है, उदों कहता है छोटे छोटे शहर होंगे सी उन्होंने ही सिटी स्टेट या पॉलिस सिविटास किया जाता सी, बट हुण उहदे थां ते जिहड़े है नैशनल स्टेट्स आ गए आ, वड्डे वड्डे राष्ट्र देश आ चुके ने. शहर नूं ते तुसीं स्टेट ते कह नहीं सकदे हैगे, ठीक है ना, किसी प्रांत नूं स्टेट कह सकदे आ. हुण जिहड़ा इहदा वर्ड जिहड़ा हैगा उह ज़्यादा एक्सपैंड हो चुका है. कहिंदा इह जिहड़ा वर्ड वा एक्चुअली लैटिन तों जिहड़ा हैगा वा स्टेटस तों निकलिया वा. तुसीं आम तौर ते वी जिहड़ा हैगा वट्सएप ते ग्रुप ते स्टेटस अपने डेली चेंज करदे हो, है ना, उसी चीज़ नूं याद रखना स्टेटस. ठीक है, लेटर वर्ड स्टेटस तो बनया जिसका मतलब आ कि सोशल स्टेटस ऑफ एन इंडिविजुअल एंड ग्रुप और क्लास, किसी मनुखा का जोड़ा है समूह, ठीक है, जिदा अपना कोई स्टेटस वगैरह हो. इन इट्स लिटरल मीनिंग द हूँ जेकर आप शब्दी अर्थों में स्टेटस का मतलब कटिए लिटरल मीनिंग द स्टेटस ऑफ द स्टेट इज द हाईएस्ट ऑफ द अदर ऑर्गनाइजेशन, कि स्टेट की आ जिहड़ियां सारिया दूजिया ऑर्गनाइजेशन तो सब तो उच्ची वाली थान है. भी होर भी ऑर्गनाइजेशन हो सकती वा, सोशल ऑर्गनाइजेशन हो सकती वा,
इकनामिकली ऑर्गनाइजेशन हो सकदियां वा, वेलफेयर ऑर्गनाइजेशन हो सकदियां, बट जिहड़ी पॉलिटिक्स दी जिहड़ी पॉलिटिकल ऑर्गनाइजेशन आ जानकि स्टेट वा, सारियां ऑर्गनाइजेशन तो उपर है। ठीक है, ए पहला हो गया तुहाडा के द स्टेट इज द सुप्रीम एंड द सवरेन ऑर्गनाइजेशन, दैन एक्चुअली इहदा वर्ड्स आया कित्थों। ठीक है, वैसे भी बड़ा मैं नोट्स ऑलरेडी इस पर सेंड कर चुकी हूँ, ये जस्ट चैप्टर समझाने वास्ते बच्चन की रिक्वेस्ट आ रही थी, इस करके जड़ा है चैप्टर नू समझा रही है। रोंग यूज ऑफ द टर्म ऑफ स्टेट, इस मतलब कि कुछ भी तुहाडे नोट्स में भी लिखने की लोड़ नहीं है, बट जस्ट कंसैप्ट क्लीयर करवा दिनी है कि कई जड़े प्रोविंस नू ही स्टेट कह देंगे, जिवें पंजाब आ, हरियाणा, राजस्थान आ, कुछ भी आ, ठीक है, उन्होंने बोलते हैं। बट सानू पता है कि स्टेट जिहड़ा है चार हिस्सों तो बनया हुंदा है, यानी कि उहदे विच पापूलेशन होएगी, टेरेटरी होएगी, उहदा जिहड़ी है सवरेन होएगी, गवर्नमेंट होएगी, यानी कि चार हिस्सा होणगे। बट जिहड़ी है प्रोविंस आ, जिवें पंजाब आ, हरियाणा, राजस्थान, उहदे कोलों सवरेन जिहड़ी हैगी पावर उह चीज़ नहीं हैगी, प्रभुसत्ता नहीं हैगी। दैन आफ्टर तुसीं दो डेफिनेशन कर सकते हैगे, मैं तीन चार समझा दिनी हाँ, तुम कोई भी दो जड़ी है कर सकते हो। अकॉर्डिंग टू अरिस्टोटल, स्टेट इज़ द यूनियन ऑफ द फैमिलीज विलेज हर हैविंग फॉर इट्स एंड ए परफेक्ट एंड सेल्फ सफिशेंट लाइफ बाई विच वी मीन ए हैप्पी एंड आनरेबल लाइफ। अरिस्टोटल कहता है कि जी स्टेट की है, एक परिवार का ज पिंड एक इकट्ठ वा जिथे वो अपनी हैप्पीली लाइफ जी है स्पेंड करते हैं। तो ब्लंटशल कहता है कि द स्टेट इज़ द पोलीटिकल ऑर्गनाइजेशन पीपल ऑफ डेफिनेट टेरेटरी, जिहड़ा ब्लंटशल की डेफिनेशन काफ़ी फेमस आ, कहता कि स्टेट जिहड़ा एक्चुअली की आ जिहड़ी पोलीटिकल तौर पर ऑर्गनाइज्ड होवे, पोलीटिकल कोई धार्मिक पक्षों नहीं या होर किसी चीज़ पक्षों नहीं, जिस पोलीटिकल पक्षों ऑर्गनाइज्ड होवे तो किसी खास खेत्र च वसया होवे उसनू स्टेट कहा जाता है। वुड्रो विल्सन कह दिंदा वा द स्टेट इज़ द पीपल ऑफ ऑर्गनाइज्ड बाय लॉ विद इन द डेफिनेट टेरेटरी, ये भी यही चीज़ कह देता है कि स्टेट की है लोगों द्वारा जो कि संगठन समूह है जो कि किसी निश्चित इलाके में वसया होया है। एक डेफिनेशन तुसी दो डेफिनेशन कर सकते हो इन्हें कोई भी। बर्गर कहता है वा स्टेट इज अ पार्टिकुलर पोर्शन ऑफ मैनकाइंड व्यूड एज एन ऑर्गनाइजेशन, कि स्टेट की है एक अजिहा कोई खास खेता वा एरिया वा जिथे मनुख जी है एक यूनिटी वांगू यूनिट विच रहिंदे हन। हुण सारियां डेफिनेशन नूं पढ़ के आपां कनकलूजन कढ़दे हां कि स्टेट की आ। वी कनकलूड दैट द स्टेट इज़ ए असैम्बल ऑफ पोलीटिकल ऑर्गनाइज पीपल, कि स्टेट एक इहोजी आ जिहड़े पोलीटिकल ऑर्गनाइज दे तौर ते असैम्बल होए आ, इकट्ठे होए आ, हू परमानेंटली रिजाइड ऑन ए डेफिनेट टेरेटरी, वह एक पक्के किसी निश्चित थां ते रहिंदे ने, हैव ए देयर ऑन गवर्नमेंट, उन्हां दी अपनी सरकार हुंदी है, उस लाज अवॉयड बाय दैम, तो उस सरकार के हुक्म वो मानते हैं, एंड दे आर कंप्लीटली फ्री फ्रॉम एनी सॉर्ट ऑफ कंट्रोल बोथ इंटरनल एंड एक्सटरनल, तो वो स्टेट जी है अंदरूनी तो बाहरी कंट्रोल तो बिल्कुल ही आजाद होंगी है स्टेट। हुण इस दी एलीमेंट्स, एलीमेंट्स की आ चार एरिया जी एलीमेंट्स पाई जाएगी, पापूलेशन, फिक्स टेरेटरी, गवर्नमेंट एंड सवरेन। हुण जिहड़े भी आपां इह पॉइंट पढ़ांगे जिहड़े एलीमेंट्स आ इस दे भी अगों तीन तीन चार चार पॉइंट लिखने लैणगे कि अलग अलग विद्वानां दे की विचार ने। फस्ट ऑफ ऑल हैगा पापूलेशन, पापूलेशन इज़ द फस्ट इंपोर्टेंट एलीमेंट ऑफ द स्टेट बिकॉज वी कैन नॉट थिंक ऑफ द एग्जिस्टेंस ऑफ द स्टेट विदाउट द पापूलेशन, पापूलेशन तो बिना तो असी जी है स्टेट की जी है होंद नूं ही महसूस नहीं कर सकते है। बट जिहड़े डिफरेंट जिहड़े साइंटिस्ट आ जां जिहड़े फिलोसफर आ उन्होंने निश्चय नहीं कोई किया है कि पापूलेशन किन्नी होनी चाहिए हैगी आ, ठीक है, मतलब किन्नी नहीं होनी चाहिए, अलग अलग विचार ने। अकॉर्डिंग टू डॉक्टर गार्नर की कहता है कि डॉक्टर गार्नर अकॉर्डिंग द स्टेट इज़ असैम्बल ऑफ मोर और लैस नंबर ऑफ पीपल, कि इन्ने कु होने ज़्यादा भी हो सकते हैं, घट भी हो सकते हैं, ठीक है। तो अरिस्टोटल कहता है कि अरिस्टोटल एंड प्लूटो कहता है कि 5040 हैड्स ऑफ द पापूलेशन नेसेसरी फॉर द आइडियल स्टेट, एक आदर्श राज लिए जो है वा 5040 लोग बहुत ने, बट आपां पता है कि हुण दी स्टेट विच जिहड़े हैगे वा इन्नी चीज़ पॉसीबल नहीं हैगी। रूसो कह दिंदा, रूसो की कहता जिहड़ा डायरेक्ट डेमोक्रेसी च फिल जिहड़ा हैगा बिलीव करदा सी, उहदे अकॉर्डिंग जिहड़ी हैगी पापूलेशन किन्नी होनी चाहिए 10,000।
इट मीनस गार्नर, प्लैटो, अरिस्टोटल, रूसो अलग अलग विचार दे रहे हैं। गार्नर कह रहे हैं कि घट्टो घट या वध तो वध लोग हो सकते हैं, तो प्लैटो कहता है कि 5014, तो रूसो कहता है 10,000। थाइज द पॉपुलेशन ऑफ द मॉडर्न स्टेट कैन नॉट बी फिक्स 5,000 और 10,000। इस तरह असं निश्चय नहीं कर सकते हैं कि किन्नी वो जनसंख्या होनी चाहिए है। हुण रीजनेबल पॉपुलेशन किन्नी होनी चाहिए है, आउट ऑफ द साइज अ पॉपुलेशन कैन नॉट बी फिक्स इन ए मॉडर्न स्टेट, जेट वी फुली एग्री टू द व्यू ऑफ द ग्रीक फिलोसफर एरिस्टोटल, दैट देयर शुड बी रीजनेबल बैलेंस बिटवीन द पॉपुलेशन एंड टेरिटरी ऑफ द स्टेट। The size of the population should not be small that it become impossible for them to defend the boundaries of the state, or not it should be so big that may become impossible the citizen to meet their daily needs। ਕਹਿੰਦਾ ਹੈ ਕਿ ਅਲੱਗ ਅਲੱਗ ਸਾਰੇ ਨੇ ਵਿਚਾਰ ਦਿੱਤੇ ਨੇ, ਬਟ ਅਸੀਂ ਅਰਿਸਟੋਟਲ ਦੇ ਵਿਚਾਰ ਨਾਲ ਜਿਹੜੇ ਹੈਗੇ ਆ ਐਗਰੀ ਹਾਂ, ਕਿਉਂਕਿ ਕਹਿੰਦਾ ਕਿ ਇੰਨੀ ਕੁ ਪਾਪੂਲੇਸ਼ਨ 'ਚ ਬੈਲੈਂਸ ਹੋਣਾ ਚਾਹੀਦਾ ਹੈਗਾ, ਕਿ ਪਾਪੂਲੇਸ਼ਨ ਦੇ ਟਰੈਟਰੀ ਦੇ ਅਕੋਰਡਿੰਗ ਬੈਲੈਂਸ ਹੋਣਾ ਚਾਹੀਦਾ। ਇੰਨੀ ਘੱਟ ਵੀ ਨਾ ਹੋਵੇ ਕਿ ਆਪਣੀ ਟਰੈਟਰੀ ਦਾ ਜਿਹੜਾ ਹੈਗੀ ਆ ਆਪਣੇ ਦੇਸ਼ ਦੀ ਸਰਹੱਦਾਂ ਦੀ ਰਾਖੀ ਨਾ ਕਰ ਸਕੇ, ਅਤੇ ਇੰਨੀ ਜ਼ਿਆਦਾ ਵੀ ਨਾ ਹੋਵੇ ਕਿ ਆਪਣੇ ਸਿਟੀਜ਼ਨ ਦੀ ਜਿਹੜੀਆਂ ਡੇਲੀ ਨੀਡਸ ਵਾ ਉਹਨਾਂ ਨੂੰ ਪੂਰਾ ਨਾ ਕਰ ਸਕੇ। ਠੀਕ ਹੈ, ਇਹ ਰੀਜ਼ਨੇਬਲ ਪਾਪੂਲੇਸ਼ਨ ਵਗੈਰਾ ਹੋ ਗਈ। ਜਿਹੜੇ ਪਾਪੂਲੇਸ਼ਨ ਦੇ ਬੇਟਾ ਪੁਆਇੰਟਸ ਵੇਖੋ, ਪਹਿਲਾਂ ਉਹਨਾਂ ਦਾ ਸਾਈਜ਼ ਆਫ ਦਾ ਪਾਪੂਲੇਸ਼ਨ ਅਲੱਗ ਅਲੱਗ ਵਿਦਵਾਨਾਂ ਦੇ ਵਿਚਾਰ ਆ ਗਏ, ਦੈਨ ਆਫਟਰ ਰੀਜ਼ਨੇਬਲ ਆਪਾਂ ਪਾਪੂਲੇਸ਼ਨ ਦਾ ਪੁਆਇੰਟ ਦੇ ਤਾ। ਇਸ ਤੋਂ ਇਲਾਵਾ ਕਿਉਂ ਪਾਪੂਲੇਸ਼ਨ ਵਿੱਚ ਪਾਪੂਲੇਸ਼ਨ ਕੰਪੋਜੀਸ਼ਨ ਆਫ ਪਾਪੂਲੇਸ਼ਨ, ਪਾਪੂਲੇਸ਼ਨ ਵਿੱਚ ਕਿਹੋ ਜਿਹੇ ਲੋਕ ਹੁੰਦੇ ਨੇ ਕੀ ਆ, ਕਹਿੰਦਾ ਮੈਨੀ ਸਕਾਲਰ ਆਰ ਆਫ ਦਾ ਓਪੀਨੀਅਨ ਦੈਟ ਕੰਪੋਜੀਸ਼ਨ ਆਫ ਦਾ ਪਾਪੂਲੇਸ਼ਨ ਆਫ ਦਾ ਸਟੇਟ ਸ਼ੁੱਡ ਬੀ ਹੋਮੋਜੀਨੀਅਸ। ਹੋਮੋਜੀਨੀਅਸ ਦਾ ਮਤਲਬ ਹੁੰਦਾ ਬੇਟਾ ਕਿ ਇੱਕੋ ਜਿਹੇ ਲੋਕ ਰਹਿੰਦੇ ਹਨ, ਯਾਨੀ ਕਿ ਧਰਮ ਪੱਖੋਂ, ਵਿਚਾਰਾਂ ਪੱਖੋਂ, ਭਾਸ਼ਾ ਪੱਖੋਂ, ਜਾਂ ਕਹਿ ਲਓ ਉਹਨਾਂ ਦਾ ਸੱਭਿਆਚਾਰ ਪੱਖੋਂ ਇੱਕੋ ਜਿਹੇ ਲੋਕ ਰਹਿੰਦੇ ਹਨ, ਉਹਨੂੰ ਬੋਲਿਆ ਜਾਂਦਾ ਹੋਮੋਜੀਨੀਅਸ। ਇਟ ਮੀਨਸ ਦੈਟ ਦਾ ਪਾਪੂਲੇਸ਼ਨ ਇਜ਼ ਦ ਸਟੇਟ ਸ਼ੁੱਡ ਬੀ ਸਪੀਕ ਵਨ ਲੈਂਗੁਏਜ, ਹੈਵ ਅ ਫੇਥ, ਵਨ ਰਿਲੀਜਨ, ਐਂਡ ਸ਼ੁੱਡ ਅਬਜ਼ਰਵ ਕਾਮਨ ਕਸਟਮਸ, ਬਟ ਇਟ ਇਜ਼ ਨੋਟ ਪੋਸੀਬਲ। ਯੂ ਨਾਓ ਵੈਰੀ ਵੈਲ ਦੈਟ ਇਨ ਦਾ ਮਾਡਰਨ ਏਜ ਇਟ ਇਜ਼ ਨੋਟ ਪੋਸੀਬਲ। ਸੋ ਦ ਪਾਪੂਲੇਸ਼ਨ ਆਫ ਦਾ ਸਟੇਟ ਕੰਸਿਸਟ ਆਫ 3 ਟਾਈਪਸ ਆਫ ਪਰਸਨ, 3 ਟਾਈਪ ਦੇ ਲੋਕ ਵਗੈਰਾ ਹੁੰਦੇ ਨੇ, ਸਿਟੀਜ਼ਨ, ਸਬਜੈਕਟ, ਅਲਾਇੰਸ। ਠੀਕ ਹੈ, ਸਿਟੀਜ਼ਨ ਤਾਂ ਉਹ ਜਿਨ੍ਹਾਂ ਨੂੰ ਉੱਥੋਂ ਦੀ ਜਿਹੜੀ ਹੈਗੀ ਆ ਨਾਗਰਿਕਤਾ ਮਿਲੀ ਆ, ਯਾਨੀ ਕਿ ਵੋਟ ਦਾ ਅਧਿਕਾਰ ਮਿਲਿਆ ਵਾ, ਵੋਟਾਂ ਪਾ ਸਕਦਾ, ਚੋਣਾਂ ਲੜ ਸਕਦਾ, ਠੀਕ ਆ, ਸਿਟੀਜ਼ਨ ਬਣਿਆ ਹੋਇਆ। ਸਬਜੈਕਟਸ ਲੋਕ ਵਗੈਰਾ, ਸਿਟੀਜ਼ਨ ਆਰ ਪੀਪਲ ਇਨ ਦਾ ਸਟੇਟ ਹੂ ਇਜ਼ ਅ ਮੈਂਬਰ ਆਫ ਦਾ ਸਿਵਲ ਐਂਡ ਦਾ ਪੋਲੀਟੀਕਲ ਰਾਈਟਸ, ਪੋਲੀਟੀਕਲ ਰਾਈਟਸ ਜਿਹੜੇ ਹੈਗੇ ਜਿਵੇਂ ਫੰਡਾਮੈਂਟਲ ਰਾਈਟਸ ਆ ਉਹਨੂੰ ਉਸ ਫੰਡਾਮੈਂਟਲ ਰਾਈਟਸ ਨੂੰ ਇੰਜੋਏ ਕਰਦੇ ਆ। ਦਾ ਪੀਪਲ ਐਕਟਿਵਲੀ ਪਾਰਟੀਸਪੇਟ ਇਨ ਦਾ ਐਡਮਿਨਿਸਟ੍ਰੇਸ਼ਨ ਆਫ ਦਾ ਸਟੇਟ, ਸਬਜੈਕਟਸ ਆਰ ਦਾ ਪੀਪਲ ਇਨ ਦਾ ਸਟੇਟ ਹੂ ਡੂ ਨੋਟ ਪਾਰਟੀਸਪੇਟ ਇਨ ਦਾ ਐਡਮਿਨਿਸਟ੍ਰੇਸ਼ਨ ਆਫ ਦਾ ਸਟੇਟ, ਬਟ ਦੇ ਓਬੇ ਦਾ ਆਰਡਰ ਆਫ ਦਾ ਸਟੇਟ ਵਿੱਚ ਇਨ ਇਟਸ ਆਮ ਟਰਨ ਸੇਫਗਾਰਡ ਦੇਅਰ ਇੰਟਰਸਟ। ਅਤੇ ਸਬਜੈਕਟ ਲੋਕ ਆਉਂਦੇ ਜਿਵੇਂ ਸਾਡੇ ਤੁਹਾਡੇ ਮੇਰੇ ਵਰਗੇ, ਜਿਹੜੇ ਮਤਲਬ ਕਿ ਰਾਜਨੀਤੀ 'ਚ ਹਿੱਸਾ ਨਹੀਂ ਲੈ ਰਹੇ ਹੈਗੇ, ਕੋਈ ਪਾਰਟੀ 'ਚ ਹਿੱਸਾ ਨਹੀਂ ਲੈ ਰਹੇ, ਕੁਝ ਇਸ ਤਰ੍ਹਾਂ ਨਹੀਂ ਕੰਮ ਕਰ ਰਹੇ, ਬਟ ਅਸੀਂ ਉਹਨਾਂ ਦੇ ਰਾਜ ਦੇ ਹੁਕਮਾਂ ਨੂੰ ਮੰਨ ਰਹੇ ਹਾਂ। ਠੀਕ ਹੈ, ਅਤੇ ਦੈਨ ਆਫਟਰ ਆ ਗਿਆ ਅਲਾਇੰਸ। ਅਲਾਇੰਸ ਉਹ ਜਿਹੜੇ ਵਿਦੇਸ਼ੀ ਲੋਕ ਆਉਂਦੇ ਨੇ, ਠੀਕ ਆ, ਘੁੰਮਣ ਫਿਰਨ ਲਈ ਆਉਂਦੇ ਨੇ, ਟ੍ਰਿਪ ਵਾਸਤੇ ਆਉਂਦੇ ਨੇ, ਜਾਂ ਐਜੂਕੇਸ਼ਨ ਵਾਸਤੇ ਆਉਂਦੇ ਨੇ, ਦੈਨ ਆਫਟਰ ਫਿਰ ਆਪਣੇ ਦੇਸ਼ ਵਿੱਚ ਚਲੇ ਜਾਂਦੇ ਨੇ। ਯਾਨੀ ਕਿ ਪਾਪੂਲੇਸ਼ਨ ਵਿੱਚ 3 ਟਾਈਪ ਦੇ ਲੋਕ ਪਾਏ ਜਾਂਦੇ ਨੇ, ਸਿਟੀਜ਼ਨ, ਸਬਜੈਕਟ ਐਂਡ ਅਲਾਇੰਸ। ਇਹ ਹੋ ਗਏ ਪਾਪੂਲੇਸ਼ਨ ਦੇ ਜਿਹੜੇ ਪੁਆਇੰਟਸ। ਦੈਨ ਆਫਟਰ ਆ ਗਿਆ ਫਿਕਸ ਟਰੈਟਰੀ, ਇੱਥੇ ਵੀ ਇਸੇ ਤਰ੍ਹਾਂ ਹੀ ਹੋਏਗੀ ਕਿ ਕਿੰਨੀ ਹੋਣੀ ਚਾਹੀਦੀ ਹੈਗੀ ਆ, ਪਾਪੂਲੇਸ਼ਨ ਵਾਂਗੂ ਹੀ ਥੋੜ੍ਹੀ ਜਿਹੀ ਇਹਦੇ ਵਿੱਚ ਵੀ ਡਿਬੇਟ ਹੋਏਗੀ। ਫਿਕਸ ਟਰੈਟਰੀ ਇਜ਼ ਦਾ ਸੈਕਿੰਡ ਇੰਪੋਰਟੈਂਟ ਐਲੀਮੈਂਟ ਆਫ ਦਾ ਸਟੇਟ, ਅਨਲੈਸ ਐਨ ਅਸੈਂਬਲ ਆਫ ਪੀਪਲ ਰਿਜ਼ਾਈਡ ਪਰਮਾਨੈਂਟਲੀ ਔਨ ਦਾ ਫਿਕਸ ਟਰੈਟਰੀ ਇਹ ਸਟੇਟ ਸ਼ੁੱਡ ਨੋਟ ਕਮ ਇਨ ਟੂ ਦਾ ਸੇਮ। ਕਹਿੰਦਾ ਫਿਕਸ ਟਰੈਟਰੀ ਵੀ ਹੋਣੀ ਚਾਹੀਦੀ ਹੈ ਕਿ ਹਾਂ ਤੁਹਾਡਾ ਰਾਜ ਕਿਹੜਾ ਹੈ, ਰਾਜ ਉੱਥੇ ਹੋਏਗਾ ਜਿੱਥੇ ਨਿਸ਼ਚਿਤ ਤੁਸੀਂ ਖੇਤਰ ਵਿੱਚ ਇੱਕਦਮ ਆਣ ਕੇ ਵੱਸ ਜਾਓਗੇ। ਇਗਜ਼ਾਮਪਲ ਦਿੱਤੀ ਆ, ਜਿਹੜੇ ਯੂਸ ਲੋਕ ਸੀ ਉਹਨਾਂ ਦੀ ਆਪਣੀ ਗੌਰਮੈਂਟ ਹੈਗੀ ਸੀ, ਸਵਰਜਨ ਪਾਵਰ ਪ੍ਰਭੂਸੱਤਾ ਵੀ ਹੈਗੀ ਸੀ, ਠੀਕ ਆ, ਜਨਸੰਖਿਆ ਵੀ ਹੈਗੀ ਸੀ, ਬਟ ਉਹਨਾਂ ਕੋਲ ਫਿਕਸ ਟਰੈਟਰੀ ਨਹੀਂ ਹੈਗਾ ਸੀ। ਠੀਕ ਆ, ਜਦੋਂ ਉਹ ਫਿਕਸ ਟਰੈਟਰੀ ਵਿੱਚ ਆਣ ਕੇ ਇਜ਼ਰਾਈਲ ਲੋਕਾਂ ਇਜ਼ਰਾਈਲ ਵਾਲੇ ਥਾਂ 'ਤੇ ਜਾ ਕੇ ਵੱਸ ਗਏ, ਫਿਰ ਐਕਚੁਅਲੀ ਉਹਨਾਂ ਦਾ ਰਾਜ ਹੋਂਦ ਵਿੱਚ ਆਇਆ। ਨੈਕਸਟ ਹੈਗਾ ਮੀਨਿੰਗ ਆਫ ਟਰੈਟਰੀ। ਕਹਿੰਦਾ ਦਾ ਟਰਮ ਟਰੈਟਰੀ ਆਫ ਅ ਸਟੇਟ ਇੰਪਲਾਈਜ਼ ਨੋਟ ਓਨਲੀ ਦਾ ਲੈਂਡ ਬਟ ਆਲਸੋ ਇਜ਼ ਅ ਵਾਟ ਆਲਸੋ ਇਟਸ ਅ ਵਾਟਰ ਏਅਰ ਸਕਾਈ ਆਫ ਦਾ ਸਟੇਟ ਟਰੈਟਰੀ, ਦਾ ਸਟੇਟ ਕਲੇਮ ਇਟਸ ਅ ਰਾਈਟ ਓਵਰ ਦਾ ਫੋਰੈਸਟ, ਮਾਊਂਟੇਨਸ, ਰਿਵਰ, ਐਟਸੈਕਟਰਾ। ਠੀਕ ਹੈ, ਕਹਿੰਦਾ ਟਰੈਟਰੀ ਦਾ ਮਤਲਬ ਕੀ ਮਤਲਬ ਆ ਕਿ ਇਹਦੇ ਵਿੱਚ ਸਾਰਾ ਕੁਝ ਆ ਜਾਂਦਾ ਜਿੰਨਾ ਵੀ ਆਲੇ ਦੁਆਲੇ, ਜਿਵੇਂ ਤੁਸੀਂ ਨਿੱਕੇ ਹੁੰਦੇ ਇਨਵਾਇਰਮੈਂਟ ਬੁੱਕ ਪੜ੍ਹਦੇ ਸੀ, ਠੀਕ ਆ, ਵਾਟਰ, ਏਅਰ, ਸਕਾਈ, ਜੋ ਕੁਛ ਵੀ ਫੋਰੈਸਟ, ਮਾਊਂਟੇਨ, ਰਿਵਰ, ਲੇਕ, ਜੋ ਕੁਛ ਵੀ ਉਹਦੇ ਏਰੀਏ ਵਿੱਚ ਆ ਰਿਹਾ ਸਾਰੇ 'ਤੇ ਉਹਦਾ ਆਪਣਾ ਅਧਿਕਾਰ ਹੁੰਦਾ ਹੈ, ਉਹਦਾ ਆਪਣਾ ਹੀ ਇੱਕ ਵੱਖਰਾ ਫਲੈਗ ਹੁੰਦਾ,
तो अपने सरहदा पर फ्लैग लगा सकता कि यस इट इज़ माई टेरेटरी इट्स माई कंट्री। ठीक है, सिमिलरली द एम्बेसडर ऑफ स्टेट Ambassadors of the state located as they are in the country are also considered as the territory of the state of which they are embassy. ਅਤੇ ਹਰ ਇੱਕ ਸਟੇਟ ਦੀਆਂ ਆਪਣੀਆਂ ਆਪਣੀਆਂ ਐਮਬੈਸੀਸ ਵਗੈਰਾ ਹੁੰਦੀਆਂ। ਹੁਣ ਸਾਈਜ਼ ਔਫ ਟਰੈਟਰੀ ਕਿੰਨਾ ਹੋਣਾ ਚਾਹੀਦਾ, ਇਹ ਵੀ ਇੱਕ ਚੀਜ਼ ਹੈਗੀ। ਕਿਸੇ ਦਾ ਟਰੈਟਰੀ ਜਿਹੜਾ ਏਰੀਆ ਬਹੁਤ ਛੋਟਾ ਜਿਹਾ ਹੁੰਦਾ ਹੈ ਖੇਤਰ ਪੱਖੋਂ, ਠੀਕ ਹੈ, ਜਿਵੇਂ ਸਿੰਗਾਪੁਰ ਦਾ ਦੇਸ਼ ਵਗੈਰਾ ਹੈਗਾ ਵਾ, ਅਤੇ ਕਈ ਟਰੈਟਰੀ ਪੱਖੋਂ ਬਹੁਤ ਵੱਡੇ ਹੁੰਦੇ ਨੇ ਜਿਵੇਂ ਰਸ਼ੀਆ ਵਾ, ਠੀਕ ਹੈ। ਦੇਅਰ ਇਜ਼ ਨੋ ਅਨਐਨਐਮਟੀ ਅਮੰਗ ਸਕੋਲਰ ਅਬਾਊਟ ਦਾ ਸਾਈਜ਼ ਔਫ ਦਾ ਟਰੈਟਰੀ ਔਫ ਦਾ ਸਟੇਟ ਇਨ ਦਾ ਰਿਮੋਟ In the remote past of the size of the territory of the state was as a general rule quite limited because it was difficult to efficient administrator to execute the territory of the state. ਕਿ ਸਟੇਟ ਉਹਨਾਂ ਕੋ ਹੋਵੇ ਟਰੈਟਰੀ ਕਿ ਆਪਣੇ ਉਹ ਖੇਤਰ ਦੀ ਸਾਰੀਆਂ ਦੀ ਦੇਖਭਾਲ ਹੱਦਾਂ ਦੀ ਦੇਖਭਾਲ ਕਰ ਸਕਦਾ ਹੋਵੇ। From its capital, because of the lack of the quick means of transport and communication, many scholars including Plato, Aristotle, and also advocate for its existence of small state. ਜਿਹੜੇ ਦੇ ਪੁਰਾਣੇ ਵਿਦਵਾਨ ਸਨ, ਠੀਕ ਆ, ਪ੍ਰਾਚੀਨ ਜਿਹੜੇ ਹੈਗੇ ਆ ਟ੍ਰੈਡੀਸ਼ਨਲ ਫਿਲੋਸਫਰ ਸੀ, ਉਹ ਕਹਿੰਦੇ ਟਰੈਟਰੀ ਏਰੀਆ ਬਹੁਤ ਛੋਟਾ ਹੋਣਾ ਚਾਹੀਦਾ ਹੈਗਾ, ਬਟ ਇਹ ਇਟ ਇਜ਼ ਨੋਟ ਪੋਸੀਬਲ ਇਨ ਦਾ ਮਾਡਰਨ ਏਜ ਫਿਰ। ਬਟ ਅੱਜ ਜਿਹੜੇ ਹੈਗੇ ਆ ਇਹ ਟਰੈਟਰੀ ਜਿਹੜੇ ਹੈਗੇ ਆ ਸਮਾਲ ਵੀ ਹੈਗੇ ਆ ਅਤੇ ਵੱਡੇ ਵੀ ਹੈਗੇ ਆ, ਬਸ ਇੰਨਾ ਹੋਵੇ ਕਿ ਉੱਥੋਂ ਦੇ ਰਹਿਣ ਵਾਲੇ ਲੋਕ ਜਿਹੜੇ ਹੈਗੇ ਆ ਆਪਣੇ ਆਪ ਨੂੰ ਕੰਫਰਟੇਬਲ ਅਤੇ ਹੈਪੀ ਫੀਲ ਕਰਦੇ ਹੋਣ। But no definite answer can be given about the area of the state because in these days there are small as well as a big state like Russia, China, United States of America, Brazil, Canada, Australia, India have a largest area but its opposite Vatican City state 0.49 square kilometer. ਠੀਕ ਹੈ, ਕੁਝ ਤਾਂ ਇਹੋ ਜਿਹੇ ਏਰੀਆ ਜਿਹੜੇ ਬਹੁਤ ਜਿਹੜੇ ਦੇਸ਼ ਆ ਜਿਹਦੇ ਏਰੀਆ ਪੱਖੋਂ ਬਹੁਤ ਜ਼ਿਆਦਾ ਵਿਸ਼ਾਲ ਨੇ, ਕੁਝ ਵੈਟੀਕਨ ਸਿਟੀ ਵਰਗੇ ਵੀ ਹੈਗੇ ਨੇ ਜਿਨ੍ਹਾਂ ਦਾ ਏਰੀਆ ਹੀ ਬਹੁਤ ਛੋਟਾ ਹੈ। So about the area of the state we can only say that there should be proper proportion between the area and population. ਉਸ ਦੀ ਏਰੀਆ ਦੇ ਅਕੋਰਡਿੰਗ ਪਾਪੂਲੇਸ਼ਨ ਹੋਵੇ ਤਾਂ ਜੋ ਆਪਣੀ ਉਸ ਚੀਜ਼ ਦੀਆਂ ਲੋੜਾਂ ਦੀ ਪੂਰੀ ਕਰ ਸਕੇ ਅਤੇ ਆਪਣੀ ਏਰੀਆ ਦੀ ਦੇਖਭਾਲ ਆਪਣੀ ਸੁਰੱਖਿਆ ਵੀ ਕਰ ਸਕੇ। ਨੇਚਰ ਆਫ ਦ ਟਰੈਟਰੀ ਵਗੈਰਾ ਕੀ ਹੋਣੀ ਚਾਹੀਦੀ ਹੈ, ਵਾਸਟ ਸਟੇਟ ਸ਼ੁੱਡ ਹੈਵ ਦਾ ਫਰਟਾਈਲ ਲੈਂਡ ਰਿਚ ਮਾਈਨਸ, ਜਿਹੜੀ ਜੇਕਰ ਟਰੈਟਰੀ ਵਗੈਰਾ ਹੈ ਤਾਂ ਉਹਦੀ ਭੂਮੀ ਬਹੁਤ ਜ਼ਿਆਦਾ ਫਰਟਾਈਲ ਰਿਚ ਮਾਈਨਸ ਹੋਣ, ਜ਼ਮੀਨ ਭੂਮੀ ਉਪਜਾਊ ਹੋਵੇ ਤਾਂ ਜੋ ਆਪਣੇ ਆ ਜਿਹੜੀ ਖਾਦ ਪਦਾਰਥ ਆ ਉਹ ਆਪਣੇ ਜਿਹੜੇ ਹਿਊਮਨ ਹੈਗੇ ਆ ਉਹਨਾਂ ਲਈ ਨੀਡਸ ਪੂਰੀਆਂ ਕਰ ਸਕਣ ਅਤੇ ਰਿਚ ਮਾਈਨਸ ਵਗੈਰਾ ਵੀ ਹੋਣ। ਹੁਣ ਬਾਉਂਡਰੀ ਆਫ ਟਰੈਟਰੀ ਕਹਿੰਦਾ ਦ ਟਰੈਟਰੀ ਆਫ ਦਾ ਸਟੇਟ ਮੇ ਕੰਸਿਸਟ ਆਫ ਵਨ ਕੰਪੈਕਟ ਜੀਓਗ੍ਰਾਫਿਕਲੀ ਯੂਨਿਟ ਔਰ ਇਟ ਮੇ ਕੰਸਿਸਟ ਆਫ ਡਿਫਰੈਂਟ ਜੀਓਗ੍ਰਾਫਿਕਲੀ ਐਂਡ ਸੈਪਰੇਟਡ ਫਰੋਮ ਦ ਈਚ ਅਦਰ, ਕਹਿੰਦਾ ਵੀ ਇਹ ਜਿਹੜੀ ਬਾਉਂਡਰੀ ਆਫ ਟਰੈਟਰੀ ਆ ਨਾ ਉਹ ਅਲੱਗ ਅਲੱਗ ਹੋ ਸਕਦੀ ਹੈਗੀ ਆ, ਜਿਹੜੀ ਹੈਗੀ ਆ ਕੁਝ ਨੈਚੁਰਲੀ ਹੁੰਦੀਆਂ ਵਾ, ਕੁਝ ਆਰਟੀਫਿਸ਼ਲ ਹੁੰਦੀਆਂ, ਕੁਝ ਮੇਨ ਮੈਡ ਹੁੰਦੀਆਂ ਵਾ, ਜਿਵੇਂ ਐਗਜ਼ਾਮਪਲ ਦਿੱਤੀ ਆ ਇੰਡੀਆ ਚਾਈਨਾ ਦੀਆਂ। ਠੀਕ ਹੈ, ਵੀ ਕੁਝ ਜਿਹੜੀਆਂ ਸਾਡੀਆਂ ਹੱਦਾਂ ਨੇ ਉਹ ਮਤਲਬ ਵੀ ਕੁਝ ਸਾਡੀਆਂ ਆਰਟੀਫਿਸ਼ਲ ਨੇ, ਕੁਝ ਮੈਨ ਮੇਡ ਨੇ ਅਤੇ ਕੁਝ ਨੈਚੁਰਲੀ ਨੇ, ਅਤੇ ਜੇਕਰ ਨੈਚੁਰਲੀ ਆ ਤਾਂ ਮੱਚ ਬੈਟਰ। ਠੀਕ ਹੈ, ਬਟ ਜੇਕਰ ਮੈਨ ਮੇਡ ਰਾਹੀਂ ਹੋਈਆਂ ਵਾ ਤਾਂ ਫਿਰ ਹਮੇਸ਼ਾ ਹੀ ਉਹਨਾਂ ਵਿੱਚ ਕੌਨਫਲਿਕਟਸ ਵਗੈਰਾ ਚੱਲਦਾ ਰਹੇਗਾ ਕਿ ਨਹੀਂ ਇੱਥੋਂ ਤੱਕ ਜਿਹੜਾ ਹੈਗਾ ਮੇਰਾ ਏਰੀਆ ਵਾ। ਥਰਡ ਪੁਆਇੰਟ ਹੈਗਾ ਗਵਰਨਮੈਂਟ, ਔਰਗਨਾਈਜ਼ਡ ਗਵਰਨਮੈਂਟ ਇਜ਼ ਦਾ ਥਰਡ ਇੰਪੋਰਟੈਂਟ ਐਲੀਮੈਂਟ ਆਫ ਦਾ ਸਟੇਟ। ਦਾ ਗਵਰਨਮੈਂਟ ਆਫ ਦਾ ਸਟੇਟ ਔਰਗਨਾਈਜ਼ ਇਟਸ ਪੀਪਲ ਐਕਸਪ੍ਰੈਸ ਦਾ ਵਿਲ ਆਫ ਦਾ ਸਟੇਟ। ਐਕਚੁਲੀ ਗਵਰਨਮੈਂਟ ਕੀ ਆ, ਜਿਹੜੀ ਸਟੇਟ ਦੀ ਵਿਲ ਨੂੰ ਪ੍ਰਗਟ ਕਰਦੀ ਆ ਕਿ ਸਟੇਟ ਕੀ ਚਾਹੁੰਦਾ ਆਪਣੇ ਦੇਸ਼ ਦੇ ਲੋਕਾਂ ਲਈ, ਉਹਦੀ ਵਿਲ ਨੂੰ ਪ੍ਰਗਟ ਕਰਨ ਦਾ ਇੱਕ ਜਿਹੜਾ ਹੈਗਾ ਸੋਰਸ ਸਾ ਇੱਕ ਮੀਡੀਅਮ ਆ ਗਵਰਨਮੈਂਟ ਜਿਹੜੀ ਹੈਗੀ ਆ। ਹੁਣ ਗਵਰਨਮੈਂਟ ਵੀ ਜਿਹੜੀ ਹੈਗੀ ਆ ਅਲੱਗ ਅਲੱਗ ਵਗੈਰਾ ਹੁੰਦੀ ਹੈ। ਠੀਕ ਹੈ, ਪੀਪਲ ਕੈਨ ਨੋਟ ਔਰਗਨਾਈਜ਼ ਦੈਮਸੈਲਵਸ ਵਿਦਾਊਟ, ਕਹਿੰਦਾ ਗਵਰਨਮੈਂਟ ਤੋਂ ਬਿਨਾਂ ਲੋਕ ਆਪਣੇ ਆਪ ਨੂੰ ਔਰਗਨਾਈਜ਼ ਨਹੀਂ ਕਰ ਸਕਦੇ, ਜੇ ਗਵਰਨਮੈਂਟ ਨਹੀਂ ਹੋਊਗੀ ਤਾਂ ਲੋਕਾਂ 'ਚ ਅਨਾਰਚੀ ਵੈਸੇ ਫੈਲ ਜਾਏਗੀ, ਆਪਣੇ ਆਪ ਨੂੰ ਪ੍ਰੋਟੈਕਟਿਵ ਫੀਲ ਨਹੀਂ ਕਰਨਗੇ। ਹੁਣ ਔਰਗਨ ਆਫ ਦਾ ਗਵਰਨਮੈਂਟ ਕਿਹੜੇ ਕਿਹੜੇ ਹੈਗੇ ਆ, ਉਹ ਕਿਹੜੇ ਆ, ਲੈਜਿਸਲੇਚਰ, ਐਕਸੀਕਿਊਟਿਵ ਐਂਡ ਜੁਡੀਸ਼ਰੀ, ਇਹ ਤਿੰਨ ਇਹਦੇ ਪਾਰਟ ਨੇ ਗਵਰਨਮੈਂਟ ਦੇ। ਇਸ ਤੋਂ ਇਲਾਵਾ ਫੋਰਮਸ ਕਿਹੜੇ ਕਿਹੜੇ ਹੋ ਸਕਦੇ ਆ ਗਵਰਨਮੈਂਟ ਦੇ, ਮਨਾਰਚੀ ਉਸਦਾ, ਅਰਿਸਟੋਕ੍ਰੈਸੀ ਉਸਦਾ, ਡੈਮੋਕ੍ਰੈਸੀ ਉਸਦੀ, ਡਿਕਟੇਟਰਸ਼ਿਪ, ਰਿਪਬਲਿਕਨ, ਯੂਨੈਟਰੀ, ਫੈਡਰਲ, ਪਾਰਲੀਮੈਂਟ, ਅਲੱਗ ਅਲੱਗ ਟਾਈਪ ਦੇ ਹੋ ਸਕਦੇ ਨੇ। ਬਟ ਮੈਕਸੀਮਮ ਫੇਮਸ ਆਪਣਾ ਜਿਹੜਾ ਹੈਗਾ ਵਾ ਉਹ ਡੈਮੋਕ੍ਰੇਸੀ ਆ, ਜਿਹੜਾ ਗਵਰਨਮੈਂਟ ਦਾ ਫੋਰਮਸ ਵਗੈਰਾ। ਅਤੇ ਇੰਡੀਆ ਵਿੱਚ ਡੈਮੋਕ੍ਰੇਸੀ ਐਂਡ ਪਾਰਲੀਮੈਂਟ ਜਿਹੜਾ ਹੈਗਾ ਵਾ ਸਿਸਟਮ ਚੱਲਦਾ ਹੈਗਾ ਵਾ। ਦੈਨ ਆਫਟਰ ਹੈਗਾ ਸੋਵਰਨਟੀ, ਜਿਹੜਾ ਲਾਸਟ ਪੁਆਇੰਟ ਆ।
Sovereignty is the fourth important element of the state. Many scholars regard sovereignty as the most important attribute of the state. ਇਸ ਨੂੰ ਤਾਂ ਸਭ ਤੋਂ ਜ਼ਿਆਦਾ ਮਹੱਤਵਪੂਰਨ ਇਹਦੀ ਵਿਸ਼ੇਸ਼ਤਾ ਬਣੀ ਨੇ, ਇਸ ਤੋਂ ਬਿਨਾਂ ਰਾਜ ਹੋਂਦ ਆ ਹੀ ਨਹੀਂ ਸਕਦਾ। ਇਹਨੇ ਐਗਜ਼ਾਮਪਲ ਦਿੱਤੀ ਆ ਇੰਡੀਆ ਦੀ। ਇੰਡੀਆ ਕੋਲ ਜਿਹੜਾ ਹੈਗਾ ਸੀ ਗੌਰਮੈਂਟ ਵੀ ਹੈਗੀ ਸੀ, ਪਾਪੂਲੇਸ਼ਨ ਵੀ ਹੈਗਾ ਸੀ, ਟਰੈਕਟਰ ਵੀ ਹੈਗਾ ਸੀ, ਪਰ ਸਾਡੇ ਕੋਲ ਇਹ ਚੀਜ਼ ਨਹੀਂ ਹੈਗੀ ਸੀ। ਠੀਕ ਹੈ, ਇਹ ਅੰਗਰੇਜ਼ਾਂ ਕੋਲ ਸੀ। ਜਦੋਂ ਸਾਨੂੰ ਇਹ ਚੀਜ਼ ਮਿਲ ਗਈ, ਸਾਨੂੰ ਆਪਣੀ ਸਵਰੰਟੀ ਮਿਲ ਗਈ, ਤਾਂ ਅਸੀਂ ਜਿਹੜਾ ਇੰਡੀਆ ਆਜ਼ਾਦ ਹੋ ਗਿਆ। ਅਤੇ ਹੁਣ ਸਵਰੰਟੀ ਦੇ ਨਾਲ ਕੀ ਹੁੰਦਾ ਹੈ ਕਿ ਇਹ ਆਪਣੀ ਦੋ ਟਾਈਪ ਦੀ ਹੁੰਦੀ ਆ, ਇੰਟਰਨਲ ਸਵਰੰਟੀ ਐਂਡ ਐਕਸਟਰਨਲ ਸਵਰੰਟੀ। ਇੰਟਰਨਲ ਸਵਰੰਟੀ ਬੇਟਾ ਉਹ ਹੁੰਦੀ ਆ ਜਿਹੜਾ ਕਿ ਆਪਣੇ ਜਿਹੜੇ ਦੇਸ਼ ਵਾ, ਬਾਏ ਇੰਟਰਨਲ ਸਵਰੰਟੀ ਇਟਸ ਇੰਪਲਾਈਜ਼ ਦਾ ਸੁਪਰੀਮ ਪਾਵਰ ਆਫ ਦਾ ਸਟੇਟ ਵਿੱਚ ਰੈਗੂਲੇਟ ਦਾ ਲੀਵਸ ਆਫ ਦਾ ਆਲ ਪੀਪਲ ਇਨਹੈਬਿਟੈਂਟ। ਜਿਹਦੇ ਵਿੱਚ ਕੀ ਹੁੰਦਾ ਹੈ ਕਿ ਉਹ ਆਪਣੇ ਜਿਹੜੇ ਦੇਸ਼ ਦੇ ਅੰਦਰ ਜਿੰਨੇ ਵੀ ਲੋਕ ਰਹਿੰਦੇ ਆ ਜਾਂ ਕੋਈ ਵੀ ਔਰਗਨਾਈਜੇਸ਼ਨ ਆ, ਉਹਨਾਂ ਨੂੰ ਹੁਕਮ ਦਿੰਦਾ ਹੈ। ਠੀਕ ਆ, ਤਾਂ ਸਾਰੇ ਉਹਦੇ ਹੁਕਮ ਨੂੰ ਮੰਨਣ ਲਈ ਪਾਬੰਦ ਹੁੰਦੇ ਨੇ। ਬਟ ਜੇਕਰ ਕੋਈ ਹੁਕਮ ਨਹੀਂ ਮੰਨਦਾ ਤਾਂ ਉਸਨੂੰ ਕੋਰਸਿਵ ਪਾਵਰ ਦੇ ਨਾਲ ਉਹਨੂੰ ਪਨਿਸ਼ਮੈਂਟ ਕਰ ਸਕਦਾ ਹੈ। ਇਹ ਉਹਦੀ ਹੈਗੀ ਇੰਟਰਨਲ ਸਵਰੰਟੀ ਕਿ ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਮੈਂ ਤੇਰੇ ਤੋਂ ਉੱਪਰ ਹਾਂ। ਕੋਈ ਧਾਰਮਿਕ ਜਿਹੜੀ ਸੰਸਥਾ ਕਹਿ ਲਓ, ਆਰਥਿਕ ਸੰਸਥਾ ਕਹਿ ਲਓ, ਸਮਾਜਿਕ ਸੇਵੀ ਸੰਸਥਾ ਕਹਿ ਲਓ, ਜਾਂ ਕੋਈ ਵੀ ਜਿਹੜੀ ਹੈਗੀ ਆ ਇਕਨੋਮਿਕਲੀ, ਉਹ ਉਸ 'ਤੇ ਹਾਵੀ ਨਹੀਂ ਹੋ ਸਕਦੀ ਹੈਗੀ। ਠੀਕ ਆ, ਉਹ ਹੋ ਗਈ ਇੰਟਰਨਲ ਸਵਰੰਟੀ। ਨੈਕਸਟ ਹੈ ਐਕਸਟਰਨਲ ਸਵਰੰਟੀ। ਬਾਏ ਐਕਸਟਰਨਲ ਸਵਰੰਟੀ ਵੀ ਮੀਨ ਦੈਟ ਦ ਸਟੇਟ ਇਜ਼ ਨੋਟ ਦਾ ਅੰਡਰ ਕੰਟਰੋਲ ਆਫ ਐਨੀ ਅਦਰ ਔਰਗਨਾਈਜੇਸ਼ਨ। ਇਸ ਤੋਂ ਭਾਵ ਕਿ ਜਿਹੜਾ ਦੇਸ਼ ਵਾ ਨਾ, ਉਹ ਕਿਸੇ ਵੀ ਬਾਹਰੀ ਸੰਸਥਾ ਤੋਂ, ਬਾਹਰੀ ਦੇਸ਼ ਦੇ ਅੰਦਰ ਕੰਟਰੋਲ ਵਿੱਚ ਨਹੀਂ ਹੈਗਾ। ਮਤਲਬ ਇੰਡੀਆ ਹੈ, ਇੰਡੀਆ ਕਿਸੇ ਪਾਕਿਸਤਾਨ, ਅਮੈਰੀਕਾ, ਇੰਗਲੈਂਡ ਦੇ ਕੰਟਰੋਲ ਵਿੱਚ ਨਹੀਂ ਹੋਵੇਗਾ। ਬਟ ਕਈ ਕ੍ਰਿਟੀਸਾਈਜ਼ ਕਰਦੇ ਆ ਕਿ ਇਹਦੇ ਮਤਲਬ ਕਿ ਅੱਜ ਦੇ ਸਮੇਂ ਵਿੱਚ ਜਿਵੇਂ ਕਿ ਵਰਲਡ ਵਾਈਡ ਦੁਨੀਆ ਹੋ ਚੁੱਕੀ ਹੈਗੀ ਆ, ਅਤੇ ਉਹਦੇ ਵਿੱਚ ਜਿਹੜੀ ਬਾਹਰਲੀ ਜਿਹੜੀ ਹੈਗੀ ਆ ਸਵਰੰਟੀ ਉਹ ਨਹੀਂ ਰਹਿ ਗਈ, ਕਿਉਂਕਿ ਉਹਨੂੰ ਇੰਟਰਨੈਸ਼ਨਲ ਜਿਹੜੀਆਂ ਹੈਗੀਆਂ ਵਾ, ਟ੍ਰੇਟੀ ਦੀ ਜਿਹੜੀਆਂ ਹੈਗੀਆਂ ਵਾ, ਕੰਟਰੈਕਟ ਵਗੈਰਾ, ਉਹਨਾਂ ਨੂੰ ਫੋਲੋ ਕਰਨਾ ਪੈਂਦਾ ਹੈਗਾ ਵਾ। ਬਟ ਇਹ ਵੀ ਇਸ ਚੀਜ਼ ਤੋਂ ਲੌਜਿਕ ਕਹਿ ਦਿੰਦੇ ਆ ਕਿ ਉਹ ਉਹਨੇ ਆਪਣੇ ਵੱਲੋਂ ਹੀ ਲਵਾਏ ਹੁੰਦੇ, ਸੈਲਫ ਇੰਪੋਜ਼ਡ ਹੁੰਦੇ ਆ, ਆਪਣੀ ਭਲਾਈ ਵਾਸਤੇ ਉਹਨਾਂ ਨੂੰ ਮੰਨਦਾ ਹੈ। ਜਿਹੜੀ ਵੀ ਇੰਟਰਨੈਸ਼ਨਲ ਕੰਟਰੈਕਟ ਹੁੰਦੇ ਆ, ਟ੍ਰੇਟੀ ਵਗੈਰਾ ਹੁੰਦੀਆਂ, ਉਹਨੂੰ ਆਪਣੀ ਭਲਾਈ ਵਾਸਤੇ ਉਹ ਚੀਜ਼ ਦੀ ਵਰਤੋਂ ਕਰਦਾ। ਅਤੇ ਜੇਕਰ ਉਹ ਚਾਹੁੰਦਾ ਹੈ ਕਿ ਨਹੀਂ ਮੇਰੇ ਇਸ ਦੇਸ਼ ਨਾਲ ਚੰਗੇ ਸੰਬੰਧ ਹੈਗੇ, ਤਾਂ ਉਹਨਾਂ ਨੂੰ ਤੋੜ ਵੀ ਸਕਦਾ ਹੈ। ਜਿਵੇਂ ਫਾਰ ਐਗਜ਼ਾਮਪਲ ਕਿ ਜੇਕਰ ਉਹਨੂੰ ਲੱਗ ਰਿਹਾ ਕਿ ਸਾਡੇ ਪਾਕਿਸਤਾਨ ਨਾਲ ਸੰਬੰਧ ਨਹੀਂ ਵਧੀਆ ਹੈਗੇ, ਤਾਂ ਉਹ ਉਹਨਾਂ ਦੇ ਟ੍ਰੇਟੀ ਵਗੈਰਾ ਜਿਹੜੇ ਸਮਝੌਤੇ ਹੋਏ ਉਹਨਾਂ ਨੂੰ ਤੋੜ ਲੈਂਦਾ ਹੈ। ਠੀਕ ਹੈ, ਇਹ ਆਪਣੀ ਜਿਹੜੀ ਬਾਹਰੀ ਪਾਬੰਦੀ ਉਹ ਆਪਣੀ ਲਗਾਈ ਹੁੰਦੀ ਆ। ਦ ਆਈਡੀਆ ਆਫ ਦ ਸਵਰੰਟ ਸਟੇਟ ਇਜ਼ ਮਿਥ। ਕਈ ਕਹਿੰਦੇ ਆ ਮਿਥ ਵਾ ਕਿ ਨਹੀਂ, ਮਤਲਬ ਕਿ ਕੁਝ ਨਹੀਂ ਚੀਜ਼ ਨਹੀਂ ਹੁੰਦੀ। ਬਟ ਇਹ ਜਿਹੜੀ ਹੈਗੀ ਆ ਵੀ ਅੱਜ ਕੱਲ੍ਹ ਜਿਵੇਂ USA ਆ, ਉਹ ਨਾਟੋ ਪਾਵਰ ਆ ਚੁੱਕੀ ਹੈਗੀ ਆ, ਜਾਂ USA ਸਾਰੇ ਦੇਸ਼ਾਂ ਦੇ ਉੱਤੇ ਕੰਟਰੋਲ ਰੱਖਦਾ, ਬਟ ਇੱਕ ਮਿਥ ਨਹੀਂ ਆ। ਸਵਰੰਟ ਹਰ ਇੱਕ ਦੀ ਆਪਣੀ ਆਪਣੀ ਹੈਗੀ, ਅਤੇ ਹਰ ਕੋਈ ਰਾਜ ਆਪਣੇ ਹਿਸਾਬ ਨਾਲ ਕੰਮ ਕਰਦਾ ਹੈ। ਕਨਕਲੂਜ਼ਨ। ਆਫਟਰ ਰੀਡਿੰਗ ਦਾ ਵਿਊਜ਼ ਰਿਟਨ ਅਬਾਵ ਦਾ, ਵੀ ਕੈਮ ਟੂ ਦਾ ਕਨਕਲੂਜ਼ਨ ਦੈਟ ਪਾਪੂਲੇਸ਼ਨ, ਫਿਕਸ ਟਰੈਟਰੀ, ਗੌਰਮੈਂਟ ਐਂਡ ਸੋਵਰਨਿਟੀ ਆਰ ਫੋਰ ਐਸੈਂਸ਼ਲ ਐਲੀਮੈਂਟ। ਜੇਕਰ ਅਸੀਂ ਸਾਰੇ ਤੱਤ ਪੜ੍ਹੀਏ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਇਹਦੇ ਚਾਰ ਮੇਨ ਤੱਤ ਨੇ, ਪਾਪੂਲੇਸ਼ਨ, ਫਿਕਸ ਟਰੈਟਰੀ ਐਂਡ ਗੌਰਮੈਂਟ ਐਂਡ ਸੋਵਰਨਿਟੀ ਸਟੇਟ ਐਂਡ ਇਟਸ ਐਬਸੈਂਸ ਆਫ ਐਨੀ। ਜੇਕਰ ਇਹਨਾਂ 'ਚ ਕੋਈ ਵੀ ਇੱਕ ਤੱਤ ਨਹੀਂ ਹੁੰਦਾ ਤਾਂ ਸਾਡਾ ਸਟੇਟ ਹੋਂਦ ਵਿੱਚ ਨਹੀਂ ਆ ਸਕਦਾ। ਫਾਰ ਦਿਸ ਰੀਜ਼ਨ ਇਹਨਾਂ ਚਾਰੇ ਤੱਤਾਂ ਦਾ ਹੋਣਾ ਜ਼ਰੂਰੀ ਆ। ਆਈ ਹੋਪ ਤੁਹਾਨੂੰ ਕੁਸ਼ਚਨ ਬੇਟਾ ਚੰਗੀ ਤਰ੍ਹਾਂ ਸਮਝ ਆ ਚੁੱਕਾ ਹੋਏਗਾ। ਜੇਕਰ ਤੁਹਾਨੂੰ ਸਮਝ ਆਇਆ ਤਾਂ ਬੇਟਾ ਮੈਂ ਬੜੀ ਮੁਸ਼ਕਲ ਦੇ ਨਾਲ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਬਣਾਉਂਦੀ ਹਾਂ। ਠੀਕ ਹੈ, ਅਤੇ ਪਲੀਜ਼ ਵੀਡੀਓ ਨੂੰ ਐਂਡ ਵਿੱਚ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਨੇਟਿਵ ਸਟੂਡੈਂਟ ਹੈ ਜਾਂ ਕੋਈ ਇਗਜ਼ਾਮ ਦੀ ਤਿਆਰੀ ਕਰ ਰਿਹਾ, ਕੋਈ UGC ਦੀ ਤਿਆਰੀ ਕਰ ਰਿਹਾ, NET ਦੀ ਤਿਆਰੀ ਕਰ ਰਿਹਾ, ਤਾਂ ਉਸ ਦੇ ਨਾਲ ਸ਼ੇਅਰ ਜ਼ਰੂਰ ਕਰੋ। ਠੀਕ ਹੈ, ਥੈਂਕਸ ਬੇਟਾ।